اللهم صل على بسم الله الرحمن الرحيم الحمد لله رب العالمين الرحمن الرحيم ما اهدنا الصراط المستقيم صراط الذين أنعمت عليهم غير عجل فرج آل محمد صلوات پڑھو باواز بلند اللهم صل درود پڑھنا ایک بڑی اہم عبادت ہے مل کے صلوات پڑھو خوشنودی منتظر زمانہ دی خاطر درود بھیجو اللہ اکھا بند کر کے استقبال روح معصومہ دی خاطر درود بھیجو اللہ جڑے موالی بیٹھو حیدر اقرار دے مل کے نام امیر دی گونجو اے حیدر مہربانی ہاں شریفہ ہو سب تو پہلے تو میری دعا آئی نے کہ مولا اے کائنات تم کل دنیا دے دکھاں تکلیفاں تو محفوظ رکھے ساری اس نازک دور دیاں مجلساں خلاق عالم حقیقی بادشاہ عبادت شمار کرے شوالے شمار نہ کرے اس نازک دور دے وچ ہر شریف دی عزت محفوظ رہے مریہ حسین حسین کریں دے اٹھی ویے علی علی کریں دے دامن پنجاں تے باہرم دے ہوئے ہتھ ہتھاں گنہگاراں دا ہوئے خدا تعالیٰ بانی مجلس عامر خان صاحب دی پوری وچائی مولا منظور تے مقبول فرماوے ان لوگوں دے رزق وچ مولا کائنات برکت پاوے ان دا خرچ خرجات نظر نیاز دربار زہرا وچ مولا منظور تے مقبول فرماوے انہاں دے جتنے بھی مرحومین ان مولا انہاں نوں کروٹ کروٹ جنت نصیب فرماوے مولا انہاں دے صغیرہ کبیرہ گناہ معاف فرماوے مولا انہاں دیاں قبراں منور فرماوے تسیں جتنے آئے بیٹھے اس دربار عالی وچ مولا تہاڈا ٹورایا منظور تے مقبول فرماوے ہن درود بھیجو آلے محمد دی ذات تے اللہم صلی دیر سارے بیٹھے ہو سلوات سارے نو یاد مل کے سلوات پڑھو اللہم صلی علام ہے اجازت میں پڑھائی شروع کرا جناب دا بھی حکم ہے تہاڈا بھی یاد آ رہا ہے بھائی مولا تسیں لوگاں آباد و شاد رکھے صدقہ محمد اور اہل بیت محمد دا کوئی تلانی پڑھائی نہیں تھوڑے جا موڈ بناؤ مجھے سنا اللہ اللہ تھوڑی حیاتی کرے سرکار امام زین العابدین علیہ السلام جا رہے ہیں سرکار دے سامنے ایک بندہ آیا آ کے امام دا سلام کی توس سلام کر کے کس مولا میں تھوڑے منا نہ لے چوں ہاں جڑے بول سکو بولے آئے جڑے نہ بول سکو اسے رچا لے آئے میں تھوڑے میں تواڈے منا سرکار فرمے تو ساڈے منا نہ لے چوں آخر مولا میں تواڈے روبرو جھوٹ بول سکنا مولا میں تواڈے منا نہ لے چوں ہاں میں تواڈا پکا مرید ہاں معصوم فرمیندن سوچ کے بات کر رہے ہیں تیری حیاتی ہوئے آخر مولا میں جھوٹ نہیں بول سکتا تواڈے روبرو میں تواڈا مرید ہاں میں تواڈے منا نہ لے چوں ہاں معصوم فرمیندن بس ساڈے دشمناں نوں دشمن سمجھے نا تھوڑی حیاتی ہوئے ساڈے دشمناں نوں دشمن سمجھے نا آخر مولا میں وڈا دشمن سمجھے نا تے ساڈے منن والے نوں آخر مولا میں اپنا محترم سمجھے نا اپنا پیر بھائی سمجھے نا
ਮਾਸੂਮ ਫਰਮਾਉਂਦੇ ਨੇ ਬਸ ਮਾਂ ਜਿੰਦੀ ਹੈਗੀ, ਜਿੰਨਾ ਮੂੰਹ ਅੱਜ ਜ਼ਬਾਨ ਨਾ ਹੋਵੇ ਨਾ, ਕੋਸ਼ਿਸ਼ ਕਰੋ ਬੋਲ ਪੋਸੋ, ਹੈਂ ਮਾਂ ਜਿੰਦੀ ਅਕਲ ਮੌਲਾ ਮਾਂ ਤਾਂ ਮਰ ਗਈ। ਸਰਕਾਰ ਫਰਮਾਇਆ ਤਾਂ ਮਾਂ ਦੀ ਕਬਰ 'ਤੇ ਮੈਨੂੰ ਨਾ ਅਕਲ ਮੌਲਾ, ਜਿੱਦਾਂ ਮਾਂ ਦੁਨੀਆ 'ਚ ਤੁਰੀ ਹੈ, ਮੇਰੀ 4 ਸਾਲ ਦੀ ਉਮਰ ਆਈ, ਮੈਨੂੰ ਮਾਂ ਦੀ ਕਬਰ ਦੇ ਨਿਸ਼ਾਨ ਦਾ ਕੋਈ ਪਤਾ ਨਹੀਂ। ਸੁਬਹਾਨ ਅੱਲਾ, ਮਾਸੂਮ ਫਰਮਾਉਂਦੇ ਮੈਂ ਜ਼ੈਨੁਲ ਆਬਦੀਨ ਹੁਕਮ ਦੇ ਰਿਹਾ, ਉੱਥੋਂ ਮਿੱਟੀ ਚਾ ਔਰ ਮੇਰੇ ਕਦਮਾਂ ਦੇ ਸਾਹਮਣੇ ਇਕੱਠੀ ਕਰ, ਐਨ ਖਲੇ ਅੱਲਾ ਹਯਾਤੀ ਕਰੀ, ਮੌਲਾ ਰੰਗ ਲਾਵੀ, ਹੁਣੇ ਛੁੱਟੀ ਪੈ ਦੇ ਨਾ ਘਰ ਵਾਲੀ ਸਮੇਂ, ਤੇਰੀ ਹਯਾਤੀ ਹੋਵੇ। ਉਸ ਮਿੱਟੀ ਚਾ ਇਮਾਮ ਦੇ ਕਦਮਾਂ ਦੇ ਸਾਹਮਣੇ ਇਕੱਠੀ ਕੀਤੀ, ਫਰਮਾਉਂਦੇ ਨੇ ਇਸ ਨੂੰ ਕਬਰ ਦੀ ਸ਼ਕਲ ਦੇ, ਬੋਲਣਾ ਕਬਰ ਦੀ ਸ਼ਕਲ, ਉਸ ਕਬਰ ਦੀ ਸ਼ਕਲ ਦਿੱਤੀ। ਫਰਮਾਉਂਦੇ ਮੈਂ ਸੱਜਾਦ ਹੁਕਮ ਦੇ ਰਿਹਾ, ਤੂੰ ਤਸਲੀਮ ਕਰ, ਤੇਰੀ ਮਾਂ ਦੀ ਕਬਰ ਹੈ। ਆਇਆ ਆਦਾ ਮੌਲਾ ਮੈਂ ਤੁਹਾਡੇ ਹੁਕਮ ਨਾਲ ਤਸਲੀਮ ਕੀਤਾ, ਮੇਰੀ ਮਾਂ ਦੀ ਕਬਰ ਹੈ, ਮੇਰੀ ਮਾਂ ਦੀ। ਫਰਮਾਉਂਦੇ ਲਤਾਂਦੀ ਵਾਲੇ ਪਾਸੇ ਮੰਜ ਫਾਤਿਹਾ ਹੀ ਪੜ, ਮਾਂ ਦੀ ਕਬਰ ਹੀ ਚੁੰਮ, ਔਰ ਇਸ ਮਾਂ ਦਾ ਸ਼ੁਕਰੀਆ ਅਦਾ ਕਰ, ਜਾ ਤੈਨੂੰ ਹਲਾਲ ਦਾ ਜਾਇਆ ਤੁਹਾਡੀ ਹਯਾਤੀ। ਅੱਲਾ ਹਯਾਤੀ ਕਰੀ, ਪਿਛਲੇ ਨਾ ਔਖਾ ਕੀ ਤੋਂ ਨਾਰਾ ਮਾਰ ਕੇ, ਅੱਲਾ ਰੰਗ ਲਾਵੀ, ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ, ਬਸ ਇਤਨਾ ਹੀ ਪੜ੍ਹਨਾ ਜਿਹੜਾ ਪੜ੍ਹ ਲਿਆ। ਅੱਜ 15 ਰਜਬ ਆਈ, ਅੱਜ ਆਉਣ ਮੁਹੰਮਦ ਯਤੀਮ ਹੋਣ ਹਾਏ ਕਰ ਛੁੜਿਆ, ਤੁਸੀਂ ਨੇੜੇ ਵੱਜਣਾ ਹੈ, ਜ਼ੈਨਬ ਸ਼ਾਮ ਵੱਜਣਾ ਹੈ, ਤੁਹਾਡੀ ਹਯਾਤੀ ਆਖਰੀ ਮੁਕਾਮ ਹੈ। ਰੋਂਦ ਰਵਿਆ ਪਰਦੇ ਦਿਲ ਮੂੰਹ ਕਰਕੇ ਆਖਿਆ ਮਾਮਾ ਦੀਆਂ ਰਾਜ਼ੀ ਵੱਜਿਆ ਹੈ, ਤੇਰੀ ਜਵਾਨੀ ਸਲਾਮਤ ਰਹੇ, ਦਰਦ ਚ ਕੂਕਾ ਮਾਰਨ ਵਾਲਾ ਕਿਆ ਬਾਤ ਹੈ ਜੀ, ਤੇਰੀ ਬੜੀ ਮਨਜ਼ੂਰੀ ਵਾਲੀ ਮਜਲਿਸ ਹੈ। ਆਮਿਰ ਖਾਨ ਅੱਲਾ ਰੰਗ ਲਾਵੀ, ਤੁਹਾਡੀਆਂ ਜ਼ਿੰਦਗੀਆਂ ਮੈਨੂੰ, ਮੈਂ ਤੇਰਾ ਨੌਖਾ ਰਹਾ ਹਾਂ। ਇੱਕ ਵਾਰੀ ਸਾਲ ਦੇ ਮਨ ਨਿਭਾ ਕੇ ਵੱਲ ਲਾਈ, ਆਪਣੀਆਂ ਮਾਵਾਂ ਭੈਣਾਂ ਨੂੰ ਅਕਸਰ ਰੱਜ ਕੇ ਰੋ ਲਵਿਆ। ਦੂਈ ਵਾਰੀ ਵੱਧ ਤਿਆਰ ਹੋ ਪਈ ਬਤਰੀਏ ਦੇ ਰੱਲੇ ਸ਼ਾਮ, ਹਾਏ ਕਰ ਛੁੜਿਆ ਰੋਣ ਆਵੇ ਨਾ, ਆਖਿਰ ਥੱਕੇ ਬੈਠੇ ਸੁਬਹ ਦੀ ਮਹਿਲਾ ਸ਼ੁਰੂ ਹੋਏ, ਸ਼ਾਮ ਤਿਆਰ ਹੋ ਪਈ ਸੱਜਾਦ ਨਾਲ ਬਾਕਿਰ ਨਾਲ ਹਯਾਤੀ ਹੋਵੀ ਫਿਜ਼ਾ ਨਾਲ ਆਈ ਇਹਨਾਂ ਨੇ ਮੁਹੰਮਦ ਦੀ ਜ਼ਰੀ, ਤੇ ਮੈਂ ਤੇਰੀ ਅੱਖ ਦਾ ਜ਼ਾਮ ਹੈ ਨਾ, ਆਪਣੇ ਆਪ ਨੂੰ ਥੋੜ੍ਹਾ ਨਾ ਸਮਝੋ, ਮੇਰੇ ਵਾਸਤੇ ਲੱਖਾਂ ਦਾ ਮਜਮਾ ਹੈ। ਤੁਹਾਡੀ ਹਯਾਤੀ ਅਲੀ ਦੀ ਧੀ ਨੂੰ ਰੋਵਣ ਆਏ ਬੈਠੇ ਹੋ, ਤੇਰੀ ਜ਼ਿੰਦਗੀ ਦਰਾਜ਼ ਹੋਵੇ, ਜਿਨ੍ਹਾਂ ਦੇ ਘਰ ਚੂ ਜਨਾ ਜਿਸ ਜਮੀ ਮੈਨੂੰ ਉਹਨਾਂ ਨੂੰ ਪਤਾ ਲੱਗਦਾ ਹੈ ਨਾ, ਸਾਲਾ ਤੁਸੀਂ ਵਸਦੇ ਰਹੋ, ਤੇਰਾ ਨੌਕਾ ਰਹਾਂ, ਤੇਰੀ ਜਵਾਨੀ ਸਲਾਮਤ ਰਹੇ। ਆਈ ਨਾਨੇ ਦੀ ਜ਼ਰੀ ਤੇ ਨਾਨਾ, ਮੇਰਾ ਨਬੀਆਂ ਦਾ ਸੁਲਤਾਨ ਨਾਨਾ, ਨਾਨਾ ਮੇਰਾ ਆਖਰੀ ਸਲਾਮ, ਨਾਨਾ ਮੈਂ ਦੂਈ ਵਾਰੀ ਸ਼ਾਮ ਪਈ ਬੈਨੀ ਆ, ਉਹ ਮੁਲਤਾਨ ਵਾਲੇ ਹੋ, ਮੁਸਤਫਾ ਸ਼ਾਹ ਜੀ ਸ਼ਾਮ ਦਾ ਨਾਮ ਆਇਆ, ਰਸੂਲ ਦੀ ਜ਼ਰੀ ਹੱਲਣ ਲੱਗ ਗਈ ਹੈ, ਆਵਾਜ਼ ਹੋਈ ਜ਼ੈਨਬ ਵੱਧ ਸ਼ਾਮ, ਰੋਕ ਕੇ ਦੀਏ ਨਾਨਾ ਸ਼ਾਮ ਮੇਰੀ ਸਕੀਨਾ ਰਹਿ ਗਈ ਹੈ। ਵਾਹ ਬਾਈ ਵਾਹ, ਤੁਸੀਂ ਤਾਂ ਜੋੜ ਆਇਓ, ਮੈਂ ਤਾਂ ਮੁਗਲ ਤੇ ਚੰਬੇ ਥੱਕ ਗਏ, ਤੁਸੀਂ ਤਾਂ ਨਹੀਂ ਥੱਕੇ, ਜਿਹਨਾਂ ਝੋਲੀਆਂ ਪੁੱਤਰ ਨੂੰ ਮੈਨੂੰ ਝੋਲੀਆਂ ਫੈਲਾ ਹੋਵੇ ਆ, ਤੁਹਾਡੀ ਹਯਾਤੀ ਹੋਵੇ। ਨਾਨਾ ਸ਼ਾਮ ਮੇਰੀ ਸਕੀਨਾ ਰਹਿ ਪਈ ਹੈ, ਨਾਨਾ ਸ਼ਾਇਦ ਜੀਂਦੀ ਨਾ ਬੱਲਾ, ਨਾਨਾ ਅਸਾਂ ਬਹਿਣ ਤੇ ਬਿਰਾ ਦੀ ਕਬਰ ਤੇਰੀ ਨਗਰੀ ਚ ਕੋਈ ਲਾਈ, ਬਈ ਕਿਆ ਬਾਤ ਹੈ, ਇਹ ਤਾਂ ਮੌਜੇ ਵਾਲੀ ਮਜਲਿਸ ਹੈ, ਮੇਰਾ ਦਿਲ ਮੰਨੇ ਤਾਂ ਕੋਈ ਪਾਖਰੂ ਮਜਲਿਸ ਦੇ ਅੰਦਰ ਮੌਜੂਦ ਹੈ। ਨਾਨੇ ਦੀ ਜ਼ਰੀ ਤੂੰ ਉੱਠੀ ਆਈ ਜੰਨਤੁਲ ਬਕੀਆ, ਤੇਰੀ ਹਯਾਤੀ ਹੋਵੇ ਯਾਰ, ਬੱਚੇ ਰੋਣ ਲੱਗ ਗਏ, ਆ ਕੇ ਮਾਂ ਦੀ ਜ਼ਰੀ ਨੂੰ ਗੱਲ ਨਾਲ ਲਾਇਆ, ਸਮਾਂ ਅੰਮਾ ਉਹ ਮੇਰੀ ਜ਼ਖਮੀ ਪਾਸੇ ਵਾਲੀ ਅੰਮਾ, ਉਹ ਪਿਓ ਦੇ ਦਰਬਾਰ ਚੋਂ ਜਿਣਕੀ ਵਾਲਾ ਲਈ ਅੰਮਾ, ਉਹ ਪਿਓ ਦੀ ਉਮਰ ਤੂੰ ਮਰੀ ਵਾਲਾ ਲਈ ਅੰਮਾ। ਕਿਆ ਬਾਤ ਹੈ ਭਾਈ, ਇਹ ਤਾਂ ਕਰਬਲਾ ਦਾ ਮੰਜ਼ਰ ਬਣ ਗਿਆ ਹੈ। ਅੰਮਾ ਮੇਰਾ ਆਖਰੀ ਸਲਾਮ, ਅੰਮਾ ਮੈਂ ਦੂਈ ਵਾਰੀ ਸ਼ਾਮ ਪੈ ਬੈਨੀ ਆ, ਅੰਮਾ ਮੈਂ ਤੇਰੀ ਕਬਰ ਨਾ ਛੋੜਾ, ਮੈਨੂੰ ਵਜੀ ਮਜਬੂਰੀ ਹੈ। ਸੱਜਾਦ ਪਿਆ ਵਹਿੰਦਾ ਹੈ, ਵਹਿੰਦੀ ਤਾਂ ਪਈਆਂ, ਇਹ ਬਿਮਾਰ ਹੈ, ਉਹ ਸ਼ਾਮ ਹੈ। ਵਾਹ ਬਾਈ ਵਾਹ, ਤੁਹਾਡੀ ਹਯਾਤ ਆ ਮੇਰੇ ਮੌਲਾ, ਇਹਨਾਂ ਨੂੰ ਰੋਂਦਾ ਵੇਖਾ ਤਾਂ ਰਾਤ ਦੇ ਵੇਲੇ, ਤੇਰੀ ਹੰਜੀ ਨੌਕਰ ਹਾਂ ਮੈਂ ਤੇਰਾ ਖਾਤੇ ਵਾ, ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ, ਮੈਂ ਜੋ ਤੁਹਾਡਾ ਨੌਕਰ ਹਾਂ। ਪੱਲਾ ਜਾਣਦਾ ਹੈ, ਚੁੱਪ ਕਰਕੇ ਟੁਰ ਪਈ ਅਲੀ ਦੀ ਧੀ ਫਿਜ਼ਾ ਨਾਲ ਸੱਜਾਦ ਨਾਲ ਬਾਕਿਰ ਨਾਲ
ਬੱਟੀ ਸਾਹਿਬ ਦੀ ਇੱਕ ਸ਼ਾਹ ਜੀ ਗੱਲ ਯਾਦ ਆ ਗਈ ਹੈ। ਉਮਰਹੂਮ ਫਰਮਾਇੰਦਾ ਲੰਮੇ ਸਫ਼ਰ ਆਵੇ ਨਾ ਅਤੇ ਉੱਠ ਦੀ ਮਹਾਰ ਹੋਵੇ ਆ ਫਿਜ਼ਾ ਦੇ ਹੱਥ 'ਚ, ਅੱਲਾ ਜਾਣਦਾ ਫਿਜ਼ਾ ਦੇ ਚਿਹਰੇ 'ਤੇ ਆਵੇ ਆ ਪਸੀਨਾ, ਅਤੇ ਵੇਖਿਆ ਇਸਤਕਲਾਲ ਦੀ ਖਾਲਿਕ ਸਹੀ ਆਜ਼ਾਦੀ, ਹਕਲ ਮਾਰਿਆ ਮਫਿਜ਼ਾ ਤੈਨੂੰ ਆਖਿਆ ਹੀ ਵਤਨ 'ਤੇ ਟਿਕ ਬਣ, ਲੰਮੇ ਸਫ਼ਰ ਸਹਿਰਾਵਾਂ ਦੇ ਬੰਦ ਤੂੰ ਜ਼ਈਫ, ਰੋ ਕੇ ਆਖਿਆ ਜ਼ੈਨਬ ਤੇਰੀ ਚਾਦਰ ਦੀ ਕਸਮ ਹੈ ਸਾਰੇ ਮੇਰੇ ਡਿੱਠੇ ਹੋਏ ਨਾ। ਕਿਆ ਬਾਤ ਹੈ ਯਾਰ, ਮੌਲਾ ਤੁਹਾਨੂੰ ਰੰਗ ਲਾਵੇ ਮੇਰੀ ਦੁਆ ਨੇ, ਫਕੀਰ ਸੈਦ ਦੀ ਇਸਲੇ ਰਾਤ ਦੇ ਨੌਕਰਾਂ ਮੇਰੇ ਸਾਰੇ ਡਿੱਠੇ ਹੋਏ ਨੇ, ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ। ਸਫ਼ਰ ਤੈਅ ਕਰਦੀ ਕਰਦੀ ਪਹੁੰਚੀ ਕਰਬਲਾ ਵਾਲੀ ਦੀਦੀ, ਡਿੱਠਸ ਫਿਰਾਵਾਂ ਨੂੰ ਵਸਦਿਆਂ ਤੇਰੀ ਜਵਾਨੀ ਸਲਾਮਤ ਰਹਿ, ਹਕਲ ਮਾਰੀ ਸਮਾ ਫਿਜ਼ਾ ਜੀ ਅਲੀ ਦੀਦੀ, ਡਿੱਠਾ ਹੀ ਮੇਰੇ ਫਿਰਾਵਾਂ ਨੂੰ ਵਸਦਾ, ਅਦੇ ਤੇਰੀ ਚਾਦਰ ਦੀ ਕਸਮ ਹੈ ਕਾਇਨਾਤ ਤੋਂ ਸੋਹਣੇ ਪੇ ਵਸਦੇ ਨੇ। ਆਹਾ ਅਦੇ ਅੱਜ ਸਭ ਤੋਂ ਪਹਿਲੇ ਮੈਂ ਸੰਘਾਜ਼ੀ ਦੀ ਜ਼ਰੀ 'ਤੇ ਹੋ ਜਾਵਾਂ ਨਾ, ਆਈਏ ਅਲੀ ਦੀ ਅੱਬਾਸ ਦੀ ਜ਼ਰੀ 'ਤੇ, ਹਕਲ ਮਾਰੀ ਸੱਬਾਸ ਗਾਜ਼ੀ, ਵੇ ਕਮਰੇ ਬਣੀ ਹਾਸ਼ਮ, ਵੇ ਹਾਸ਼ਮੀਆਂ ਦਾ ਚੰਨ ਤੇਰੀ ਹਯਾਤੀ ਹੋਵੇ, ਅੱਬਾਸ ਮੇਰਾ ਸਲਾਮ ਹੋਵੀ, ਅੱਬਾਸ ਮੈਂ ਆਲੀ ਹਾਂ, ਮੈਂ ਦੂਈ ਵਾਰੀ ਸ਼ਾਮ ਪਈ ਬਹਿਨੀ ਹਾਂ, ਜਦੋਂ ਮੈਂ ਪਹਿਲੀ ਵਾਰੀ ਵਤਨ ਛੋੜੇ ਆਈ ਤੇਰੇ ਸਹਾਰੇ 'ਤੇ ਛੋੜੇ ਆਈ, ਮੈਨੂੰ ਮਾਮਲ 'ਚੋਂ ਲਹਿੰਦਾ ਹੀ ਤੂੰ ਆਵੇਂ, ਚੜ੍ਹਾਂਦਾ ਹੀ ਤੂੰ ਆਵੇਂ। ਅੱਬਾਸ ਹੁਣ ਮੈਨੂੰ ਲਾਹਣ ਦਾ ਵੱਲ ਹੀ ਆ ਗਿਆ ਹੈ, ਚੜ੍ਹਨ ਦਾ ਵੱਲ ਹੀ ਆ ਗਿਆ ਹੈ, ਟੁਰਨ ਦਾ ਵੱਲ ਹੀ ਆ ਗਿਆ। ਯਾਰ ਕਿਹੜੇ ਚੰਗੇ ਆਜ਼ਾਦਾਰ ਆਏ ਬੈਠੇ ਹੋ, ਹਾਏ ਕਰ ਛੁੜਿਆ ਤੁਹਾਡੀ ਹਯਾਤੀ ਹੋਵੇ, ਹਾਏ ਤਾਂ ਕੁਝ ਨਹੀਂ ਲੱਗਦਾ ਆਖਰੀ ਮੁਕਾਨ ਹੈ, ਤੇਰੀ ਜ਼ਿੰਦਗੀ ਦਾ ਰਾਜ਼ ਹੋਵੇ। ਅੱਬਾਸ ਥੱਕ ਪਈਆਂ ਸ਼ਾਇਦ ਹੁਣ ਜੀਂਦੀ ਨਾ ਵੱਲਾ, ਭਾਈ ਕਿਆ ਬਾਤ ਹੈ ਤੁਹਾਡੀ, ਤੁਹਾਨੂੰ ਗਾਜ਼ੀ ਰੰਗ ਲਾਵੇ ਸਾਬਰੇ ਆਜ਼ਮ, ਮੈਂ ਤੇਰਾ ਨੌਕਰ ਹਾਂ, ਹਯਾਤੀ ਹੋਵੇ, ਤੇਰੀਆਂ ਕੂਕਾਂ ਮਨਜ਼ੂਰ ਹੋਣ। ਅਲਮਾਲੇ ਦੀ ਜ਼ਰੀ ਹੱਲਣ ਲੱਗ ਗਈ ਹੈ, ਜ਼ਰੀ 'ਚ ਆਵਾਜ਼ ਆਈ ਹੈ ਭੈਣ ਤੇ ਬਿਰਾਹ ਦੀ ਚੁੱਪ ਖਾ ਗਈ। ਵਾਹ ਭਾਈ ਵਾਹ, ਕਿਆ ਬਾਤ ਹੈ, ਇਹ ਹੱਕ ਰੋਵਣ ਦਾ, ਇਸ ਲਈ ਤਾਂ ਆਪਣੇ ਨੂੰ ਕੋਈ ਨਹੀਂ ਰੋਂਦਾ, ਤੇਰੀ ਹਯਾਤੀ ਹੋਵੇ। ਅੰਮਾ ਜੀ ਅਲੀ ਦੀ ਧੀ ਮੈਨੂੰ ਸਹਾਰਾ ਦੇ, ਲੈ ਵੰਜ ਹੁਸੈਨ ਦੀ ਜ਼ਰੀ 'ਤੇ, ਮੇਰੇ ਬਜ਼ੁਰਗ ਆਦਿਆਂ ਹੁਸੈਨ ਦੀ ਜ਼ਰੀ ਦੇ ਕੋਲ ਆ ਖਲੀਏ, ਹਕਲ ਮਾਰੀ ਸਵੇ ਹੁਸੈਨ, ਵੇ ਜ਼ਹਰਾ ਦਾ ਲਾਲ, ਵੇ ਅਕਬਰ ਦਾ ਬਾਬਾ, ਵੇ ਜ਼ੈਨਬ ਦਾ ਵੀਰ, ਰੋ ਰੋ ਕੇ ਆਦੀ ਵੇ ਜਿਬਰਾਈਲ ਦੇ ਪਰਾਂ ਤੇ ਸੰਮਣ ਦਾ ਆਦੀ ਹੁਸੈਨ, ਹਾਏ ਵੇ ਮੋਹਰੇ ਨਬੂਵਤ ਤੇ ਸਵਾਰ ਹੋਣ ਵਾਲਾ ਹੁਸੈਨ, ਹਯਾਤੀ ਨੇ ਤੁਹਾਡਾ ਨੌਕਰ ਆ, ਇਹ ਤਾਂ ਬੱਚੇ ਕੁੜ ਲਾਵਣ ਲੱਗ ਪੈਣ ਯਾਰ, ਹੁਸੈਨ ਮੇਰਾ ਸਲਾਮ ਹੋਵੀ, ਮੈਂ ਜ਼ੈਨਬ ਹਾਂ, ਹੁਸੈਨ ਮੈਂ ਦੂਈ ਵਾਰੀ ਸ਼ਾਮ ਪਈ ਬਹਿੰਦੀ ਹਾਂ, ਮੈਂ ਤੇਰੇ ਸੱਜਾਦ ਨੂੰ ਇਕੱਲਾ ਨਹੀਂ ਛੋੜਿਆ, ਹਾਏ ਹੁਸੈਨ ਤੁਸੀਂ ਬਿਨਾਂ ਮਨ ਵਸਦਾ ਡਿੱਠਾ, ਦਿਲ ਨੂੰ ਸਕੂਨ ਮਿਲਿਆ, ਤਸੱਲੀ ਮਿਲੀ ਹੈ, ਸੀਨੇ 'ਤੇ ਹੀ ਅਸਗਰ, ਸੱਜੇ ਪਾਸੇ ਹੀ ਅਕਬਰ, ਅਗਰ ਕਾਇਸ਼ਾ ਨਹੀਂ ਬੱਚੀ ਤਾਂ ਮੈਂ ਉਜੜੀ ਭੈਣ ਦੀ, ਹਾ ਹੁਸੈਨ ਮੈਨੂੰ ਤਾਂ ਮਾਂ ਸੱਦਣ ਵਾਲਾ ਹੀ ਕੋਈ ਨਹੀਂ, ਸ਼ਾਬਾਸ਼ ਤੇਰੀ ਹਯਾਤੀ ਹੋਏ। ਹੁਸੈਨ ਮੈਂ ਥੱਕ ਪਈਆਂ ਸ਼ਾਮ ਪਈ ਬਹਿੰਦੀ ਹਾਂ, ਸ਼ਾਇਦ ਹੁਣ ਜੀਂਦੀ ਵਾਪਸ ਨਾ ਬੱਲਾ, ਹੁਸੈਨ ਸ਼ਾਇਦ ਮੈਂ ਸ਼ਾਮ ਟਿਕ ਪਵਾਂ, ਤੇਰੀ ਹਯਾਤੀ ਹੋ, ਤੇਰੀ ਹਯਾਤੀ ਹੋ। ਦਰਦ ਹੈ ਨਾ ਜ਼ੈਨਬ ਦੇ ਉਜੜਨ ਦਾ, ਆਦਾ ਬਿਰਾ ਹੀ ਕੋਈ ਜਵਾਬ ਦਿੱਤਾ ਸੀ, ਅੱਲਾ ਜਾਂਦਾ ਇੱਕ ਵਾਰੀ 'ਚ ਆਵਾਜ਼ ਆਈ, ਮੈਂ ਤੇਰਾ ਮਮਨੂਨ, ਤੂੰ ਮੈਂ ਸਫ਼ਰਾਂ 'ਚ ਵਧੀ ਹੈ, ਤੇਰੀ ਹਯਾਤੀ ਹੋਵੇ। ਸ਼ਰੀਫ ਅਜ਼ਾਦਾਰ ਬੈਠੇ ਹੋ, ਸ਼ਰੀਫਾਂ ਨੂੰ ਸ਼ਰੀਫ ਰੋਂਦੇ ਨੇ, ਸ਼ਰੀਫਾਂ ਦਾ ਗਮ ਸ਼ਰੀਫ ਮਨਾਉਂਦੇ ਨੇ, ਬੜਾ ਪੁਰਾਣਾ ਬੰਦ ਹੈ ਵਾਲਿਦ ਸਾਹਿਬ ਕਿਬਲਾ ਲਿਖਿਆ ਇੱਥੇ, ਕੰਬਰ ਸਾਹਿਬ ਸਾਲਮ ਜ਼ਿੰਦਗੀ ਪੜਿਆ, ਇਹਨਾਂ ਜਵਾਨਾਂ ਨੂੰ ਰੋਂਦਾ ਡਿੱਠਾ ਨਾ, ਮੇਰੇ ਜ਼ਿਹਨ 'ਚੋਂ ਬੰਦ ਆ ਗਿਆ ਹੈ, ਰੋਂਦੀ ਖਲੀਆ ਹੀ ਨਹੀਂ ਹੈ, ਝੁੱਕੀ ਹੈ ਬਿਰਾ ਦੀ ਜ਼ਰੀ ਨੂੰ ਗੱਲ ਨਾਲ ਲਾਇਆ ਸੀ, ਅੱਲਾ ਜਾਣਦਾ ਮਿੱਟੀ 'ਤੇ ਬਾਂਦੀ ਬਾਂਦੀ ਬਹਿ ਗਈ ਏ, ਹਯਾਤੀ ਉਹਨੇ ਵਿਰਾ ਦੀ ਜ਼ਰੀ ਦੇ ਨਾਲ ਮੱਥਾ ਟੇਕਿਆ, ਰੋ ਕੇ ਆਦੀਏ ਮੇਰਾ ਈਓ ਸਫਾ ਅਖੀਰ ਦਹੀਓ ਨਹੀਂ ਵਤਨ 'ਤੇ ਕਬਾਰ ਨਸੀਬੇ, ਮੈਂ ਮਰਨਾ ਏ ਸ਼ਾਮ ਦਿਆ। ਯਾਰ ਇਹ ਤਾਂ ਕਰਬਲਾ ਦਾ ਮੰਜ਼ਰ ਬਣ ਗਿਆ,
ਇਹ ਤਾਂ ਹਰ ਬੰਦਾ ਕੁਰਲਾਵੇਂ ਲੱਗ ਗਿਆ, ਨੌਕਰਾਂ ਨੌਕਰਾਂ ਮੈਂ ਮਰਨਾ ਸ਼ਾਮ ਦਿਆ ਆਏ ਰਾਮਾ ਵਿੱਚ ਜੀ ਨੌਕਰਾਂ ਮੈਂ ਸਾਰੀ ਰਾਤ ਪੜਦਾ ਰਹਾ ਸਾਂ ਰੋ ਗਿਆ ਦੀਏ ਮੈਡਾ ਈਓ ਸਫਾਰ ਅਖੀਰ ਦਹੀਓ ਨਹੀਂ ਵਤਨ ਤੇ ਕਬਾਰ ਨਸੀਬੇ ਮੈਂ ਮਰਨਾ ਸ਼ਾਮ ਦਿਆ ਆਏ ਰਾਮਾ ਵਿੱਚ ਤੈਨੂੰ ਪਿਓ ਦਾ ਸ਼ਾਇਰ ਕਰੀਬੇ ਰੋ ਗਿਆ ਦੀ ਬੈਠੀਏ ਮੇਰੀ ਮੌਤ ਸੁਣੇ ਪੜ ਫਾਤਿਆ ਛੋੜੇ ਮੈਂ ਲੇਹਨ ਹਾਲਾਤ ਅਜੀਬੇ ਇਹ ਗੱਲ ਰੋਂਦੀ ਏ ਰੋ ਗਿਆ ਦੀਏ ਤੈਨੂੰ ਰਾਹੀਆ ਇਤਲਾ ਦੇ ਸਨੇ ਮਰ ਗਈ ਆਈ ਭੈਣ ਕਰੀਬੇ ਤੈਨੂੰ ਰਾਹੀਆ ਤੈਨੂੰ ਰਾਹੀਆ ਉਹ ਤੇਰੀ ਹਯਾਤੀ ਹੋਵੇ ਇਹ ਮੌਲਾ ਯਾਰ ਤੁਹਾਨੂੰ ਬੜੇ ਰੰਗ ਲਾਵੇ ਹਾਏ ਬੜੀ ਮਨਜ਼ੂਰੀ ਵਾਲੀ ਮਹਿਲਾ ਹਾਏ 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 ਤੁਰ ਪਈ ਅਲੀ ਦੀਦੀ ਪਹੁੰਚੀ ਸ਼ਾਮ ਦੇ ਬਾਹਰ ਇਹ ਕਿਵੇਂ ਬਰਦਾਸ਼ਤ ਕਰੇ ਸਨ ਜਵਾਨ ਆ ਖਲੀਏ ਸ਼ਾਮ ਦੇ ਬਾਹਰ ਅਕਲ ਮਾਰੀ ਸੰਮਾ ਫਿਜ਼ਾ ਹੋ ਰਿਹਾ ਐ ਸਾਹਮਣੇ ਵਾਲਾ ਬਾਪ ਇਹਦੇ ਵਿੱਚ ਇੱਕ ਤਗਰ ਦਾ ਦਰਖਤ ਆਇਆ ਜਿਸ ਦੇ ਨਾਲ ਮੇਰੇ ਭਰਾ ਹੁਸੈਨ ਦੇ ਸਰ ਅਲੀ ਸਾਂਗ ਖੜੀ ਕੀਤੀਆਂ ਨੇ ਪਤਾ ਘਰ ਦਰਖਤ ਮੌਜੂਦ ਹੈ ਜਾਂ ਢਹਿ ਗਈ ਹੈ ਅੱਲਾ ਜਾਣਦਾ ਹੈ ਦਾਈਆ ਹੀ ਹੈ ਤੇਰਾ ਨੌਕਰ ਡਿੱਠਾ ਸੱਲਾ ਜਾਣਦਾ ਹੈ ਦਰਖਤ ਹਰ ਪੱਤੇ ਚੋਂ ਹੁਸੈਨ ਦਾ ਤਾਜ਼ਾ ਖੂਨ ਜਾ ਰਹੀ ਹੈ ਕਈ ਪੱਖੀ ਹਨ ਜਿਹੜੇ ਪਰ ਰੰਗੀਨ ਕਰੇਂਦੇ ਨੇ ਮਰ ਮਰ ਕੇ ਜ਼ਮੀਨ ਤੇ ਡਾਂਦੇ ਵੇਂਦੇ ਤੇਰੀ ਹਯਾਤੀ ਹੋਵੇ ਅੱਲਾ ਜਾਣਦਾ ਹੈ ਦੌੜਦੀ ਆਈਏ ਆਦੀਏ ਦੇ ਨਾ ਬੁਝੜ ਗਈਏ ਬਿਰਾ ਦਾ ਜ਼ਿੰਦਾ ਮੌਜਦਾ ਵੇਖਾ ਦਰਖਤ ਹਰ ਪੱਤੇ ਚੋਂ ਤੇਰੇ ਬਿਰਾ ਦਾ ਤਾਜ਼ਾ ਖੂਨ ਜਾ ਰਹੀ ਹੈ ਕਈ ਪੱਖੀ ਹਨ ਮਲੰਗ ਨੌਕਰਾਂ ਪਰ ਰੰਗੀਨ ਕਰੇਂਦੇ ਨੇ ਮਰ ਮਰ ਕੇ ਜ਼ਮੀਨ ਤੇ ਡਾਂਦੇ ਵੇਂਦੇ ਨੇ ਰੋ ਗਿਆ ਦੀਏ ਅੰਮਾ ਫਿਜ਼ਾ ਮੈਨੂੰ ਦਰਖਤ ਕੋਲ ਲੈ ਵਾਜ ਉਹ ਤੇਰੀ ਹਯਾਤੀ ਹੋਵੇ ਫਿਜ਼ਾ ਸਹਾਰਾ ਦਿੱਤਾ ਹੈ ਪਹੁੰਚੀਏ ਦਰਖਤ ਕੋਲ ਸ਼ਾਜੀ ਅਲੀ ਦੀਦੀ ਜ਼ੈਨਬ ਪੱਖੀਆਂ ਨੂੰ ਮਰਦਾ ਡਿੱਠਾ ਹੈ ਜ਼ੈਨਬ ਨੇ ਦਰਖਤ ਨੂੰ ਗੱਲ ਨਾਲ ਲਾਇਆ ਹੈ ਰੋ ਗਿਆ ਦੀ ਹੁਸੈਨ ਪੱਖੀ ਮਰਦੇ ਵੇਂਦੇ ਨੀ ਭੈਣ ਜੀਂਦੀ ਵਧੀ ਆਈ ਵਾਹ ਬਈ ਵਾਹ ਇਹ ਮੌਜੇ ਵਾਲੀ ਮਹਿਲਾ ਸੇ ਨੌਕਰਾਂ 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 ਕਿਸੇ ਮਾਸੂਮ ਦੀ ਆਮਾ ਦੇ ਤੇਰੀ ਹਯਾਤੀ ਹੋਵੇ ਤੂੰ ਅਵੈਣ ਕਰਕੇ ਆਦੀ ਨਹੀਂ ਭੁੱਲਦਾ ਤੇਰਾ ਔਖਾ ਘੋੜੇ ਤੂੰ ਲਾਣਾ ਤ੍ਰੀ ਅਵੈਣ ਕਰਕੇ ਆਦੀ ਨਹੀਂ ਭੁੱਲਦਾ ਜਿਵੇਂ ਸ਼ਿਮਰ ਦੇ ਖੰਜਰ ਵਿੱਚ ਸਕੀਨਾ ਹੱਥ ਪੈਂਦੀ ਰਹੀ ਹੈ ਉਹ ਜਿਹੜੇ ਜਵਾਨ ਬੈਠੇ ਹੋ ਮੈਂ ਕਿਵੇਂ ਪੜ੍ਹਾਂ ਮੈਂ ਸਖਤ ਕਦੀ ਨਹੀਂ ਪੜ੍ਹਿਆ ਇੱਕ ਮੁਸਲਮਾਨ ਆਇਆ ਅਲੀ ਦੀ ਧੀ ਨੂੰ ਭਰਾਵਾਂ ਦੀ ਮੁਕਾਣ ਦਿੱਤੀ ਅੱਲਾ ਜਾਣਦਾ ਜ਼ੈਨਬ ਦੇ ਹੱਥ ਖੁੱਲ ਗਏ ਮਿੱਟੀ ਤੇ ਬਾਂਦੀ ਬਾਂਦੀ ਬਹਿ ਗਈ ਏ ਫਿਜ਼ਾ ਦੀ ਸਜਾਦ ਬਾਜਾ ਸਫਰਾਂ ਦੀ ਸੰਗਤਿਆਣੀ ਫੁੱਫੀ ਮਰ ਗਈ ਆਈ ਕਰੋ ਮਾਤਮ ਇਹਦੇ ਮਤਲਬ ਵਿੱਚ ਮਾਤਮ ਜਾਇਜ਼ ਜੀ ਨੌਕਰਾਂ ਨੌਕਰਾਂ ਸਜਾਦ ਆਇਆ ਫੁੱਫੀ ਦੇ ਚਿਹਰੇ ਤੇ ਜਣੇ ਆਏ ਰੋ ਰੋ ਗਿਆ ਤੇ ਬੇਟਾ ਅੱਜ ਵਧਣ ਤੇ ਮਰਿਆ ਤੇਰੇ ਮਰਨ ਦੇ ਮੁੱਲ ਪਵੇਨਾ ਵਾਹ ਬਾਈ ਵਾਹ ਉਹ ਤੇਰੀ ਹਯਾਤੀ ਹੋਵੇ ਵਤਨ ਤੇ ਮਰਿਆ ਤੈਨੂੰ ਜੰਨਤੁਲ ਬਕੀਏ ਦਫਨ ਕਰਾਂ ਕਰਬਲਾ ਮਰਿਆ ਬਿਰਾਵਾਂ ਦੇ ਅੱਧ ਵਿਚਕਾਰ ਦਫਨ ਕਰਾਂ ਰੋ ਰੋ ਗਿਆ ਤੇ ਬੈਠਾ ਅੱਜ ਮੈਨੂੰ ਪਤਾ ਲੱਗ ਗਿਆ ਹੈ ਮੈਂ ਯਤੀਮ ਹੋ ਗਿਆ ਹਾਏ ਬਾਈ ਕਿਆ ਬਾਤ ਹੈ ਤੁਹਾਡੀ ਉਹ ਤੁਹਾਨੂੰ ਹੁਸੈਨ ਦੀ ਮਾਂ ਇੱਜ਼ਤਾ ਦੇਵੇ ਆਖਰੀ ਮੁਕਾਣੇ ਅੱਲਾ ਜਾਣਦਾ ਹੈ ਜਿਹੜੇ ਸਮਝਦਾਰ ਬੰਦੇ ਬੈਠੇ ਉੱਠੇ ਸੱਜਾ
ਲੱਕੜੀਆਂ ਇਕੱਠੀਆਂ ਕੀਤੀਆਂ ਸੀ ਜੁਮਲਾ ਮਾਵਾਂ ਭੈਣਾਂ ਦੀਆਂ ਦੇ ਹਿੱਸੇ ਦਾ ਰੋ ਕੇ ਦੇ ਡਾਡੀ ਮੈਂ ਪਾਣੀ ਮੁਹੱਈਆ ਕਰੇ ਤੂੰ ਮੇਰੀ ਰੁਲ ਮੋਈ ਫੁੱਫੀ ਨੂੰ ਉਸਲ ਦੇ ਮੇਰੇ ਬਜ਼ੁਰਗ ਦੇ ਨੂਰ ਦੀਆਂ ਕਨਾਤਾਂ ਲੱਗੀਆਂ ਅਲੀ ਦੀ ਧੀ ਆਈ ਨਾ ਤਤਹੀਰ ਦੇ ਪਰਦੇ ਬਣੇ ਅੱਲਾ ਜਾਣਦਾ ਸਜਾਦ ਕੰਢ ਦੇ ਪਿੱਛੋਂ ਪਾਣੀ ਬੈਠਾ ਦਿੰਦਾ ਹੈ ਫਿਜ਼ਾ ਗੁਸਲ ਪਈ ਦਿੰਦੀ ਹੈ ਤੇਰੀ ਜਵਾਨੀ ਸਲਾਮਤ ਰਹੇ ਗੁਸਲ ਨੂੰ ਦੇਰ ਹੋਈ ਹੈ ਸਜਾਦ ਮਿੱਟੀ ਤੂੰ ਉੱਠਿਆ ਹੈ ਆਦਾ ਡਾਡੀ ਦੇਰ ਕਿਉਂ ਗਈ ਆਦੀ ਹੈ ਕੁਝ ਨਾ ਪੁੱਛ ਅੱਗੇ ਮੈਨੂੰ ਆਦੀ ਆਈ ਮੇਰੀ ਕੰਢ ਜ਼ਖਮੀ ਹੈ ਅੱਜ ਮੈਂ ਡਿੱਠਾ ਜ਼ੈਨਬ ਦਾ ਸਾਰੀ ਜ਼ਖਮੀ ਹੈ ਹਾਲ ਹੋਏ ਅੱਲਾ ਜੀ ਨਾ ਕਰ ਅੱਜ ਮੈਂ ਡਿੱਠਾ ਜ਼ੈਨਬ ਦਾ ਸਾਰੀ ਜ਼ਖਮੀ ਹੈ ਤੁਹਾਡਾ ਨੌਕਰ ਹਯਾਤੀ ਹੋਈ ਮਾਤਮ ਕਰਨ ਵਾਲਾ ਮੈਂ ਨੌਕਰ ਮਿਲ ਗਿਆ ਗੁਸਲ ਗੁਸਲ ਤੋਂ ਬਾਅਦ ਕਿਹੜੀ ਸ਼ਾਇਦ ਦੀ ਲੋੜ ਹੁੰਦੀ ਹੈ ਬੋਲੋ ਖਤਮ ਪੜਾਈ ਹਯਾਤੀ ਹੋਈ ਕਫਨ ਦੀ ਫਿਜ਼ਾ ਤਵਦਾ ਸਜਾਦ ਫੁੱਫੀ ਦਾ ਕਫਨ ਦੇ ਆਏ ਸਜਾਦ ਸੱਜੇ ਵੇਦੇ ਵੱਧ ਖੱਬੇ ਵੇਦੇ ਆਦੇ ਕਿ ਤੂੰ ਕਫਨ ਲੈ ਆਵਾ ਮੈਨੂੰ ਸ਼ਾਮੇ ਗਰੀਬਾਂ ਦੀ ਲੁੱਟ ਖਾ ਗਈ ਜਵਾਨੀਆਂ ਮਾਣੋ ਤੁਹਾਡੀ ਹਯਾਤੀ ਹੋਵੇ ਮੈਂ ਨੌਕਰ ਹਾਂ ਮੈਂ ਜੋ ਤੁਹਾਡਾ ਖਾਦਮ ਹਾਂ ਮੇਰੇ ਬਜ਼ੁਰਗ ਦਿਆਂ ਆਪਣੀਆਂ ਬਾਹ ਲਹਾਈ ਵਿੱਚੋਂ ਕਰਬਲਾ ਦੀ ਧੂੜ ਛੰਡੀ ਰੋ ਕੇ ਡਾਡੀ ਮੇਰੀ ਰੁਲ ਮੋਈ ਫੁੱਫੀ ਨੂੰ ਕਫਨ ਦੇ ਹਾਏ ਤੇਰੀ ਹਯਾਤੀ ਮਿਲ ਗਿਆ ਕਫਨ ਜਨਾਜ਼ਾ ਤਿਆਰ ਇਹਨਾਂ ਜਵਾਨਾਂ ਤੂੰ ਡਰਦਾ ਪਿਆ ਕਿਤਨੇ ਬੰਦੇ ਹੁੰਦੇ ਨੇ ਚਾਵਣ ਵਾਲੇ ਬੇਟਾ ਤੂੰ ਦੱਸ ਹਯਾਤੀ ਹੋਵੀ ਤੂੰ ਤਾਂ ਮੇਰਾ ਆਪਣਾ ਹੈ ਚਾਰ ਹੁੰਦੇ ਨੇ ਆਪ ਸੋਚੋ ਬਾਕਿਰ ਦਾ ਸਨ ਛੋਟਾ ਫਿਜ਼ਾ ਜ਼ਈਫਾ ਹੈ ਨਾਲੇ ਮਸਤੂਰੇ ਕੱਲਾ ਸਜਾਦ ਅੱਲਾ ਜਾਣਦਾ ਹੈ ਕਰਬਲਾ ਦਰ ਸਜਾਦ ਬਾਈ ਵਧਾਈਆਂ ਰੋ ਕਿਆ ਦਾ ਅਕਬਰਾਂ ਵਿਆਂ ਪਾਲਣ ਵਾਲੀ ਮਰ ਗਈ ਆਈ ਹਾ ਪਾਲਣ ਵਾਲੀ ਦਾ ਨਾਮ ਆਇਆ ਹੁਸੈਨ ਦੀ ਜ਼ਰੀ ਹੱਲਣ ਲੱਗ ਗਈ ਏ ਸ਼ਬੀਰ ਸੱਜਾ ਚਾਇਆ ਅਕਬਰ ਦੇ ਸੀਨੇ ਤੇ ਰੱਖਿਆ ਹੈ ਹੌਲੇ ਜਿਹੀ ਆਵਾਜ਼ ਆਈ ਉੱਠੀ ਛੋੜ ਮਜ਼ਾਰ ਹੁਣ ਸ਼ਾਮ ਵਜਾਏ ਮੇਰੇ ਨਾਨੇ ਦੀ ਤਸਵੀਰੇ ਮਾਂ ਮਰ ਗਈ ਆਈ ਆ ਇਹ ਮੌਜਾ ਅਲੀ ਦੀ ਧੀ ਦਾ ਸਲ ਰਾਤ ਜੀ ਨੌਕਰਾਂ ਮਾਂ ਮਰ ਗਈ ਆਈ ਮਾਂ ਮਰ ਗਈ ਆਈ ਖਤਮ ਪੜ੍ਹਾਈ ਪਰਦੇਦਾਰਾਂ ਤਾਬੂਤ ਆਉਣਾ ਜ਼ੈਨਬ ਦਾ ਤੁਸਾਂ ਮਾਤਾ ਵੀ ਕਰਿੰਦੇ ਰਵਿਆ ਹੈ ਪਿੰਡੇ ਹੀ ਰਵਿਆ ਹੈ ਅਲੀ ਦੀ ਧੀ ਕਰੀਮਾ ਹੈ ਅੱਲਾ ਜਾਣਦਾ ਹੈ ਹਾਲ ਹੋਏ ਅੱਲਾ ਰੋ ਕੇ ਆਦੀ ਹੈ ਸਜਾਦ ਅਗਲੇ ਪਾਵੇ ਪਿਓ ਪੁੱਤਰ ਚਾਹੋ ਤੇ ਪਿਛਲੇ ਮੈਂ ਚਵੈਨੀ ਆ ਅੱਲਾ ਜਾਣਦਾ ਸੱਜਾ ਪਾਵਾ ਸਜਾਦ ਚਾਇਆ ਮੁਸਤਾ ਸ਼ਤਫਾ ਜਾ ਜੀ ਖੱਬਾ ਪਾਵਾ ਬਾਕਿਰ ਪਿਛਲੇ ਦੋ ਪਾਵਿਆਂ ਦੇ ਤੱਲੇ ਹੱਥ ਦਿੱਤੀਆਂ ਦੀ ਹੈ ਫਿਜ਼ਾ ਹਾ ਰੋ ਰੋ ਕੇ ਆਦੀ ਆਉਂਦੀ ਹੈ ਸਜਾ ਤਾਂ ਹੈ ਸੁਮਜਾ ਆਇਆ ਤਾਂ ਕੋਈ ਨਹੀਂ ਕਿਤਨੇ ਤਾਈ ਆਵਾਜ਼ ਆਈਏ ਮੈਂ ਪਹੁੰਚ ਗਿਆ ਤੂੰ ਕੌਣ ਏ ਮਦੀਨੇ ਵਾਲਾ ਮੁਹੰਮਦ ਵੱਤ ਆਵਾਜ਼ ਆਈਏ ਹਸਨ ਅਮੀਰਾਂ ਵੱਤ ਆਵਾਜ਼ ਆਈਏ ਕਰਬਲਾ ਦਾ ਗਰੀਬਾਂ ਉਹ ਮੁਲਤਾਨ ਵਾਲਿਓ ਕਰਬਲਾ ਦੇ ਗਰੀਬ ਦਾ ਨਾਮ ਹੈ ਅੱਲਾ ਜਾਣਦਾ ਜ਼ੈਨਬ ਦੀ ਮਈਅਤ ਕੰਬ ਗਈ ਏ ਆਵਾਜ਼ ਆਈਏ ਸਜਾਦ ਪਿਓ ਕੋਲ ਪੁੱਛ ਕਈ ਹੋਰ ਸ਼ਾਮ ਏ ਤਾਂ ਜ਼ੈਨਬ ਵਾਹ ਬਾਈ ਵਾਹ ਬਈ ਕਿਆ ਬਾਤ ਹੈ ਤੁਹਾਡੀ ਹਯਾਤੀ ਨੌਕਰ ਇਤਨੇ ਤਾਈ ਆਵਾਜ਼ ਆਈ ਮੇਰੀ ਕਿਸਮਤ ਸਜਾਦ ਦੇ ਕੌਣ ਕਿਸਮਤ ਨੂੰ ਰੋਵਣ ਵਾਲਾ ਹੌਲੇ ਜਿਹੀ ਆਵਾਜ਼ ਆਈ ਹੈ ਮੇਰਾ ਵਾਦਾ ਨਾਲ ਫੁੱਫੀ ਦੇ ਆਈ ਤੇਰਾ ਰਾਤ ਨੂੰ ਮਈਆ ਤੂੰ ਉਠਾਏ ਸਾ ਇਹ ਜੋ ਵਾਂਗੂ ਡਾਡੀ ਹਯਾਤੀ ਉਹਨੇ ਮੈਂ ਅਕਬਰ ਆ ਗਈਆਂ ਇਤਨੇ ਤਾਈ ਆਵਾਜ਼ ਆਈਏ ਅਕਬਰ ਦਾ ਨਾਮ ਹੈ ਸਈ ਆਜ਼ਾਦੀ ਦੀ ਢਾਹ ਨਿਕਲ ਗਈ ਏ ਹਾਏ ਆਦੀ ਸਜਾਦ ਨਾਨਾ ਆਇਆ ਹਾ ਫੁੱਫੀ ਆਇਆ ਬਾਬਾ ਆਇਆ ਆ ਗਈ ਹੈ
ਚਾਚਾ ਹਸਨ ਆਇਆ ਜੀ ਆ ਗਿਆ, ਫੁੱਫੀ ਅਕਬਰੀ ਆ ਗਿਆ, ਅਕਬਰ ਦਾ ਨਾਂ ਲਿਆ, ਜ਼ੈਨਬ ਦੀ ਕਫਨ ਢਾਹ ਨਿਕਲ ਗਈ ਏ, ਰੋ ਗਿਆ ਦੀ ਉਹ ਕਿਉਂ ਨਹੀਂ ਆਇਆ, ਸੁਣ ਮੌਤ ਮੇਰੀ ਦਾ ਮਾਂ ਉਮਲ ਬਨੀਨ ਦਾ ਲਾਇਆ ਵਿਆ ਤਬੂਤ, ਉਹ ਕਿਉਂ ਨਹੀਂ ਆਇਆ, ਉਹ ਕਿਉਂ ਨਹੀਂ ਆਇਆ, ਮਾਤਮ ਹੁਸੈਨ ਜੀ ਨੌਖਰਾ ਨੌਕਰਾ, ਉਹ ਕਿਉਂ ਨਹੀਂ ਆਇਆ, ਉਹ ਕਿਉਂ ਨਹੀਂ ਆਇਆ, ਸੁਣ ਮੌਤ ਮੇਰੀ ਦਾ ਮਾਂ ਉਮਲ ਬਨੀਨ ਦਾ ਲਾਲੇ, ਇਹ ਜੋ ਫਖਰ ਕੀਤਾ ਸਵੋ ਯਾਰ ਰਾਂਝ ਰਾਂਦਾ ਓ ਪਰਦੇਸਣ ਭਾਣ ਦੇ ਨਾਲੇ, ਇਹ ਜੋ ਫਖਰ ਕੀਤਾ ਸ ਮਾਤਮ ਹੁਸੈਨ ਤੇਰਾ ਨੌਕਰਾ ਮਲੰਗ ਕਿਉਂ ਹੱਥ ਜੁੜਿਆ, ਮੈਂ ਤੇਰਾ ਨੌਕਰਾ, ਇਤਨੇ ਤਾਂ ਆਵਾਜ਼ ਆਈ ਹੈ ਅਮੜੀ ਹਾ ਆਇਓ ਸਾਡੀ ਕਿਸਮਤ ਸਜਾਦ ਦਾ ਕੌਣ ਕਿਸਮਤ ਨੂੰ ਰੋਣ ਵਾਲੇ, ਹੌਲੇ ਜਿਹੀ ਆਵਾਜ਼ ਆਈ ਅਸਾਂ ਰਹੀਆ ਤਹਾਏਲੀ ਅਕਬਰ ਦੀ ਐ ਉਜੜੇ ਮੁਲਕ ਦਾ ਸ਼ਾਹੇ, ਸਾਨੂੰ ਫਜਰ ਨੂੰ ਮਾਮੇ ਆਏ ਦੱਸਿਆ ਹੈ ਤੁਹਾਡੀ ਮਾਂ ਦਾ ਆਖਰੀ ਸਾਏ, ਤੇ ਅਸਾਂ ਸ਼ਾਮ ਚ ਮਾਨੋ ਮਾਤਾ ਮੈਂ ਹੁਸੈਨ